ਕੁਮੰਤਰੀ ਪੱਧਰ ਤੇ ਛਾਏ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਗੀਤ ਅਕਸਰ ਬਿੱਲਬੋਰਡ ਤੇ ਛਾਉਂਦੇ ਹਨ। ਉਹਨਾਂ ਦੀ ਮੌਤ ਤੋਂ ਕੁਝ ਦਿਨ ਬਾਅਦ ਵੀ ਬਿੱਲਬੋਰਡ ਤੇ ਸਿੱਧੂ ਦੇ ਗੀਤ ਤੱਕ ਪਾ ਰਹੇ ਹਨ। ਇਸ ਦਰਮਿਆਨ ਪੰਜਾਬੀ ਗਾਇਕ ਜਸਬੀਰ ਜੱਸੀ ਦਾ ਇੱਕ ਬਿਆਨ ਆਉਂਦਾ ਹੈ। ਇਸ ਬਿਆਨ 'ਚ ਜੱਸੀ ਨੇ ਕਿਹਾ ਕਿ ਉਹ ਕਦੇ ਵੀ ਬੰਦੂਕਾਂ, ਸ਼ਰਾਬ ਤੇ ਡਰੱਗਸ ਵਾਲੇ ਗੀਤ ਨਹੀਂ ਗਾਵੇਗਾ, ਚਾਹੇ ਉਸਦਾ ਨਾਂ ਅਤੇ ਗੀਤ ਬਿੱਲਬੋਰਡ ਤੇ ਆਉਣ ਜਾਂ ਨਾ। ਮੈਨੂੰ ਉਹਨਾਂ ਲੋਕਾਂ ਦੀ ਕੋਈ ਪਰਵਾਹ ਨਹੀਂ ਹੈ ਜੋ ਕਹਿੰਦੇ ਹਨ ਕਿ ਅਸਲੇ ਅਤੇ ਨਸ਼ੇ ਵਾਲੇ ਗਾਣੇ ਕਰੋ ਤਾਂ ਜੋ ਮੈਂ ਵੀ ਇਹਨਾਂ ਚਾਰਟਸ ਵਿੱਚ ਆ ਸਕਾਂ। ਜਸਬੀਰ ਜੱਸੀ ਇਸ ਬਿਆਨ ਤੋਂ ਬਾਅਦ ਵਿਵਾਦ ਵਿੱਚ ਫਸ ਗਿਆ। ਸਿੱਧੂ ਮੂਸੇਵਾਲਾ ਨੂੰ ਚਾਹੁਣ ਵਾਲੇ ਇਸ ਬਿਆਨ ਨੂੰ ਮਰਹੂਮ ਗਾਇਕ ਨੂੰ ਨਿਸ਼ਾਨਾ ਬਣਾ ਕੇ ਦਿੱਤੇ ਬਿਆਨ ਵਜੋਂ ਦੇਖ ਰਹੇ ਹਨ। ਉਹਨਾਂ ਦਾ ਕਹਿਣਾ ਕਿ 52 ਸਾਲਾਂ ਦੇ ਇਸ ਸੀਨੀਅਰ ਆਰਟਿਸਟ ਵੱਲੋਂ ਇਸ ਤਰ੍ਹਾਂ ਦੀ ਪ੍ਰਤੀਕਿਰਿਆ ਦੇਣ ਦਾ ਇਹ ਬਿਲਕੁਲ ਵੀ ਢੁਕਵਾਂ ਸਮਾਂ ਨਹੀਂ ਸੀ। ਮਾਮਲਾ ਭਖਣ ਤੋਂ ਬਾਅਦ ਜੱਸੀ ਨੂੰ ਇਸ ਬਿਆਨ ਕਾਰਨ ਮਾਫ਼ੀ ਵੀ ਮੰਗਣੀ ਪਈ। ਇਸ ਵੀਡੀਓ ਜ਼ਰੀਏ ਤੁਹਾਨੂੰ ਦੱਸਾਂਗੇ ਕਿ ਆਖਿਰ ਬਿੱਲਬੋਰਡ ਹੈ ਕੀ, ਕਿਉਂ ਦੁਨੀਆ ਭਰ ਦੇ ਗਾਇਕ ਇਸ ਬਿੱਲਬੋਰਡ ਦੇ ਚਾਰਟਸ ਵਿੱਚ ਸ਼ਾਮਲ ਹੋਣ ਦੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਹਨ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਜੱਸੀ ਦਾ ਬਿਆਨ ਉਸ ਸਮੇਂ ਆਇਆ ਜਦੋਂ ਸਿੱਧੂ ਮੂਸੇਵਾਲਾ ਦੇ ਬਲੋਕਬਾਸਟਰ ਟਰੈਕ 295 ਨੇ ਬਿੱਲਬੋਰਡ ਗਲੋਬਲ 200 ਚਾਰਟ 'ਚ ਜਗ੍ਹਾ ਬਣਾ ਕੇ ਇਤਿਹਾਸ ਸਿਰਜ ਦਿੱਤਾ ਹੈ। ਇਹ ਕਿਸੇ ਵੀ ਪੰਜਾਬੀ ਸਿੰਗਰ ਦਾ ਗਲੋਬਲ 200 ਚਾਰਟ 'ਚ ਸ਼ਾਮਲ ਹੋਣ ਵਾਲਾ ਪਹਿਲਾ ਟਰੈਕ ਹੈ। ਇਸ ਚਾਰਟ 'ਚ ਨਾਮ ਆਉਣਾ ਮਾਇਨੇ ਰੱਖਦਾ ਹੈ ਕਿਉਂਕਿ ਇੱਥੇ ਤਕਰੀਬਨ ਸਾਰੇ ਹੀ ਗੀਤ ਅੰਗਰੇਜ਼ੀ, ਸਪੈਨਿਸ਼, ਫ੍ਰੈਂਚ ਅਤੇ ਇਟਾਲੀਅਨ ਭਾਸ਼ਾਵਾਂ ਦੇ ਹੁੰਦੇ ਹਨ। ਕਿਸੇ ਪੰਜਾਬੀ ਗੀਤ ਦਾ ਵਿਸ਼ਵ ਦੇ ਟੌਪ 200 ਗੀਤਾਂ 'ਚ ਆਉਣਾ ਬਹੁਤ ਵਿਲੱਖਣ ਵਰਤਾਰਾ ਹੈ। ਇਸ ਸਮੇਂ 295 ਟਰੈਕ 154 ਨੰਬਰ ਸਥਾਨ 'ਤੇ ਟ੍ਰੈਂਡ ਕਰ ਰਿਹਾ ਹੈ। ਇਸ ਤੋਂ ਪਹਿਲਾਂ ਵੀ ਸਿੱਧੂ ਮੂਸੇਵਾਲਾ ਦੇ ਗੀਤ ਬਿੱਲਬੋਰਡ ਦੇ ਵੱਖ ਵੱਖ ਚਾਰਟਸ 'ਚ ਆਪਣਾ ਨਾਮ ਦਰਜ ਕਰਵਾ ਚੁੱਕੇ ਹਨ। ਹੁਣ ਤੁਹਾਨੂੰ ਦੱਸਦੇ ਹਾਂ ਕਿ ਬਿੱਲਬੋਰਡ ਹੈ ਕੀ ਅਤੇ ਇਸ ਦੀ ਸ਼ੁਰੂਆਤ ਕਿਵੇਂ ਹੋਈ ਸੀ। ਬਿੱਲਬੋਰਡ ਨਿਊਯਾਰਕ ਸ਼ਹਿਰ ਤੋਂ ਛਪਦੇ ਸੰਗੀਤ ਅਤੇ ਮਨੋਰੰਜਨ ਜਗਤ ਦਾ ਇੱਕ ਬਹੁਤ ਹੀ ਮਸ਼ਹੂਰ ਅਤੇ ਰਸੂਖਦਾਰ ਮੈਗਜ਼ੀਨ ਹੈ। ਇਸ ਦੀ ਸ਼ੁਰੂਆਤ 128 ਵਰ੍ਹੇ ਪਹਿਲਾਂ 1894 'ਚ ਅਮਰੀਕਾ ਦੀ ਹੀ ਇੱਕ ਸ਼ਹਿਰ ਤੋਂ ਹੋਈ ਸੀ। ਸ਼ੁਰੂਆਤ ਵਿੱਚ ਇਸ ਦਾ ਫੋਕਸ ਸਿਰਫ ਐਡਵਰਟੀਜ਼ਮੈਂਟ 'ਤੇ ਸੀ। ਹੌਲੀ ਹੌਲੀ ਇਸ ਨੇ ਅਮਰੀਕਾ ਦੀ ਇੰਟਰਟੇਨਮੈਂਟ ਇੰਡਸਟਰੀ 'ਚ ਬਹੁਤ ਹੀ ਅਹਿਮ ਸਥਾਨ ਬਣਾ ਲਿਆ। ਬਿੱਲਬੋਰਡ ਨੇ ਸੰਗੀਤ ਨੂੰ ਹੋਰ ਪਹਿਲ ਦਿੰਦਿਆਂ ਆਪਣੇ ਰਸਾਲੇ 'ਚ ਹਿੱਟ ਪ੍ਰਾਈਡ ਦੇ ਨਾਮ ਹੇਠ ਸਭ ਤੋਂ ਮਸ਼ਹੂਰ ਅਤੇ ਵਿਕਰੀ ਵਾਲੀਆਂ ਰਿਕਾਰਡਿੰਗ ਦੀ ਰੈਂਕ ਵਾਈਜ਼ ਲਿਸਟ ਛਾਪਣੀ ਸ਼ੁਰੂ ਕੀਤੀ ਸੀ। ਇਹ ਪਹਿਲੀ ਲਿਸਟ 4 ਜਨਵਰੀ 1936 ਨੂੰ ਛਾਪੀ ਗਈ। ਪਹਿਲੇ ਮਿਊਜ਼ਿਕ ਚਾਰਟ ਦੀ ਗਣਨਾ 1940 'ਚ ਕੀਤੀ ਗਈ ਅਤੇ 1958 ਤੱਕ ਇਸ ਨੇ ਵੱਡੇ ਪੱਧਰ 'ਤੇ ਬਿੱਲਬੋਰਡ ਦੇ ਟੌਪ 100 ਚਾਰਟਸ ਵਜੋਂ ਪਛਾਣ ਬਣਾ ਲਈ। ਇਸ ਸਮੇਂ ਬਿੱਲਬੋਰਡ ਹਰ ਹਫ਼ਤੇ ਦਰਜਨਾਂ ਚਾਰਟਸ ਰਿਲੀਜ਼ ਕਰਦਾ ਹੈ। ਇਹ ਚਾਰਟਸ ਅਮਰੀਕੀ ਕੰਪਨੀ ਨੈਕਸਟ ਬਿੱਗ ਸਾਊਂਡ ਦੁਆਰਾ ਮੁਹੱਈਆ ਕਰਵਾਈਆਂ ਜਾਂਦੀਆਂ ਰਿਪੋਰਟਾਂ ਅਤੇ ਸਰਵੇ 'ਤੇ ਆਧਾਰਿਤ ਹੁੰਦੇ ਹਨ। ਇਹ ਸਰਵੇ ਰਿਪੋਰਟਾਂ ਔਨਲਾਈਨ ਸਟ੍ਰੀਮਿੰਗ, ਸੋਸ਼ਲ ਨੈੱਟਵਰਕਾਂ ਅਤੇ ਰੇਡੀਓ 'ਤੇ ਆਰਟਿਸਟਾਂ ਦੀ ਪ੍ਰਸਿੱਧੀ 'ਤੇ ਆਧਾਰਿਤ ਹੁੰਦੀਆਂ ਹਨ। ਬਿੱਲਬੋਰਡ ਦੇ ਪ੍ਰਮੁੱਖ ਚਾਰਟਾਂ ਵਿੱਚ ਦ ਬਿੱਲਬੋਰਡ ਹੌਟ 100, ਬਿੱਲਬੋਰਡ 200, ਬਬਲਿੰਗ ਅੰਡਰ 100 ਸਿੰਗਲਸ, ਦ ਬਿੱਲਬੋਰਡ ਸੋਸ਼ਲ 50 ਅਤੇ ਟੌਪ ਥ੍ਰਿਲਰ ਗਲੋਬਲ ਚਾਰਟ ਹਨ। ਇਸ ਤੋਂ ਇਲਾਵਾ ਵੱਖ ਵੱਖ ਦੇਸ਼ਾਂ 'ਚ ਰਿਕਾਰਡ ਹੋਏ ਆਰਟਿਸਟਾਂ ਲਈ ਬਿੱਲਬੋਰਡ ਵੱਲੋਂ ਵੱਖਰੇ ਚਾਰਟ ਵੀ ਜਾਰੀ ਕੀਤੇ ਜਾਂਦੇ ਹਨ, ਜਿਨ੍ਹਾਂ ਵਿੱਚ ਦ ਬਿੱਲਬੋਰਡ ਕੈਨੇਡੀਅਨ ਹੌਟ 100, ਦ ਬਿੱਲਬੋਰਡ ਅਰਜਨਟੀਨਾ ਹੌਟ 100, ਦ ਬਿੱਲਬੋਰਡ ਜਪਾਨ ਹੌਟ 100, ਬਿੱਲਬੋਰਡ ਇੰਡੋਨੇਸ਼ੀਆ ਅਤੇ ਬਿੱਲਬੋਰਡ ਬ੍ਰਾਜ਼ੀਲ ਵਰਗੇ ਦੇਸ਼ਾਂ ਦੇ ਨਾਮ ਸ਼ਾਮਲ ਹਨ। ਵੱਖ ਵੱਖ ਬਿੱਲਬੋਰਡ ਚਾਰਟਾਂ 'ਚ ਥਾਂ ਬਣਾਉਣ ਵਾਲੇ ਪ੍ਰਮੁੱਖ ਭਾਰਤੀ ਆਰਟਿਸਟਾਂ ਵਿੱਚ ਏ.ਆਰ. ਰਹਿਮਾਨ, ਅਰਮਾਨ ਮਲਿਕ, ਆਕਾਸ਼ ਅਹੂਜਾ, ਏ.ਪੀ. ਮੁਖਰਜੀ, ਡਿਵਾਈਨ ਅਤੇ ਟਾਈਗਰ ਸ਼ਰਾਫ਼ ਦਾ ਨਾਮ ਸ਼ਾਮਲ ਹੈ। ਇਸ ਤੋਂ ਇਲਾਵਾ ਕਈ ਪੰਜਾਬੀ ਗਾਇਕਾਂ ਨੇ ਹੁਣ ਤੱਕ ਆਮ ਤੌਰ 'ਤੇ ਕੈਨੇਡੀਅਨ ਹੌਟ 100 ਅਤੇ ਟੌਪ ਥ੍ਰਿਲਰ ਗਲੋਬਲ ਬਿੱਲਬੋਰਡ ਚਾਰਟਾਂ 'ਚ ਜਗ੍ਹਾ ਬਣਾਈ ਹੈ। ਇਹਨਾਂ ਗਾਇਕਾਂ 'ਚ ਦਲਜੀਤ ਦੁਸਾਂਝ, ਗੁਰੂ ਰੰਧਾਵਾ, ਬੱਬੂ ਮਾਨ, ਕਰਨ ਔਜਲਾ, ਹਨੀ ਸਿੰਘ, ਬਾਦਸ਼ਾਹ, ਏ.ਪੀ. ਢਿੱਲੋਂ ਅਤੇ ਜਸ ਮਾਨਕ ਦਾ ਨਾਮ ਅਹਿਮ ਹੈ। ਸਿੱਧੂ ਮੂਸੇਵਾਲਾ ਦੇ ਗੀਤ ਅਕਸਰ ਬਿੱਲਬੋਰਡ 'ਤੇ ਗੂੰਜਦੇ ਰਹਿੰਦੇ ਹਨ। ਉਮੀਦ ਹੈ ਕਿ ਇਸ ਵੀਡੀਓ ਜ਼ਰੀਏ ਤੁਹਾਨੂੰ ਬਿੱਲਬੋਰਡ ਬਾਰੇ ਪੁਖਤਾ ਜਾਣਕਾਰੀ ਮਿਲ ਗਈ ਹੋਵੇਗੀ। ਇਹੋ ਜਿਹੇ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ 5 Wood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।